ਅੱਜ मैं तुहानूं बनाउणा दसूँगी ये वाला डिज़ाइन। इस डिज़ाइन नूं बनाउण दे लई सिलाई उप्पर 12-12 कुंडिਆਂ ਦੇ ਹਿਸਾਬ ਨਾਲ कुंडे ਚਾਹੀਦੇ ਨੇ ਤੇ 2 कुंडे ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ डिज़ाइन बनाउणा। पहली सिलाई सीधी साइड, पहला कुंडा उल्टा। ये तुहाडी अपनी मर्जी उल्टा बुनो चाहे सीधा, ये तुहाडी अपनी मर्जी रखो। तो पहली सिलाई आपां सीधी बुन के कंप्लीट करांगे। ਇਹ ਸਿਲਾਈ ਦਾ ਲਾਸਟ ਕੁੰਡਾ ਆਪਾਂ ਉਲਟਾ ਬਣਾਂਗੇ। ਤੁਸੀਂ ਇਸ ਨੂੰ ਬਿਨਾਂ ਬੁਣਿਆ ਉਤਾਰੋ ਚਾਹੇ ਸਿੱਧਾ ਬਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਦੂਸਰੀ ਸਿਲਾਈ ਉਲਟੀ ਸਾਈਡ। ਇਸ ਡਿਜ਼ਾਈਨ ਦੀਆਂ ਉਲਟੀ ਸਾਈਡ ਦੀਆਂ ਸਾਰੀਆਂ ਸਿਲਾਈਆਂ ਉਲਟੀਆਂ ਬੁਣ ਕੇ ਕੰਪਲੀਟ ਕਰਾਂਗੇ। तीसरी सिलाई, पहला कुंडा उल्टा, धागा दूसरी साइड, 6 कुंडे सीधे, 1 2 3 4 5 6, धागा अपनी साइड, 6 कुंडे उल्टे, 1 2 3 4 5 6, धागा दूसरी साइड, 6 कुंडे सीधे, 1 2 3 4 5 6, धागा अपनी साइड, 6 कुंडे डिजाइन दे उल्टे, 1 2 3 4 5 6, ते लास्ट का कुंडा भी उल्टा। चौथी सिलाई उल्टी बुन के कंप्लीट करांगे। पंजवीं सिलाई, पहला कुंडा उल्टा, धागा दूसरी साइड। पंजवीं सिलाई सेम। तीसरी सिलाई तरह बनावांगे, 6 कुंडे सीधे, धागा अपनी साइड, 6 कुंडे उल्टे, धागा दूसरी साइड, 6 कुंडे सीधे, धागा अपनी साइड, लास्ट के 7 कुंडे उल्टे। छेवीं सिलाई उल्टी बुन के कंप्लीट करांगे। सतवीं सिलाई सेम। तीसरी ते पंजवीं सिलाई तरह बुनांगे। पहला कुंडा उल्टा, 6 कुंडे सीधे, धागा अपनी साइड, 6 कुंडे उल्टे, धागा दूसरी साइड, 6 कुंडे सीधे, धागा अपनी साइड, लास्ट के 7 कुंडे उल्टे। अठवीं सिलाई उल्टी बुन के कंप्लीट करांगे।
9ਵੀਂ ਸਿਲਾਈ ਪਹਿਲਾ ਕੁੰਡਾ ਉਲਟਾ, ਲਾਸਟ ਕੁੰਡੇ ਨੂੰ ਛੱਡ ਕੇ ਬਾਕੀ ਸਾਰੀ ਸਿਲਾਈ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਲਾਸਟ ਦਾ ਕੁੰਡਾ ਉਲਟਾ। 10ਵੀਂ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਗਿਆਰਵੀਂ ਸਿਲਾਈ ਇਹ ਵਾਲਾ ਡਿਜ਼ਾਈਨ ਆਪਣੇ ਕੋਲ ਇੱਥੇ ਹੈ, ਜੋ ਉਲਟੇ ਕੁੰਡੇ ਸਿੱਧੇ ਕੁੰਡੇ ਤੇ ਸਿੱਧੇ ਕੁੰਡੇ ਉਲਟੇ ਕੁੰਡੇ ਤੇ। ਪਹਿਲੇ 7 ਕੁੰਡੇ ਉਲਟੇ 1 2 3 4 5 6 7, ਧਾਗਾ ਦੂਸਰੀ ਸਾਈਡ 6 ਕੁੰਡੇ ਸਿੱਧੇ 2 3 4 5 6, ਧਾਗਾ ਆਪਣੀ ਸਾਈਡ 6 ਕੁੰਡੇ ਉਲਟੇ 1 2 3 4 5 6, ਧਾਗਾ ਦੂਸਰੀ ਸਾਈਡ 6 ਕੁੰਡੇ ਸਿੱਧੇ 1 2 3 4 5 6 ਤੇ ਲਾਸਟ ਦਾ ਕੁੰਡਾ ਉਲਟਾ। ਇਹ ਦੇਖੋ, ਬਾਰਵੀਂ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਤੇਰਵੀਂ ਸਿਲਾਈ ਸੇਮ 11ਵੀਂ ਸਿਲਾਈ ਦੀ ਤਰ੍ਹਾਂ ਬਣਾਵਾਂਗੇ। 7 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 6 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 6 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 6 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਲਾਸਟ ਦਾ ਕੁੰਡਾ ਉਲਟਾ। 14ਵੀਂ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਪੰਦਰਵੀਂ ਸਿਲਾਈ ਸਿੱਧੀ ਸਾਈਡ 7 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 6 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 6 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 6 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਲਾਸਟ ਦਾ ਕੁੰਡਾ ਉਲਟਾ। 16ਵੀਂ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ।
ਇਹਨਾਂ 16 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ। ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।